ਅੱਜ ਦੇ ਕਲਿੱਪ 'ਚ ਮੈਂ ਤੁਹਾਨੂੰ ਆਪਣਾ ਛੋਟਾ ਜਿਹਾ ਟਾਊਨ ਦਿਖਾਉਂਗੀ ਜਿੱਥੇ ਮੈਂ ਰਹਿੰਦੀ ਇੰਗਲੈਂਡ ਦੇ ਵਿੱਚ। ਇਟਸ ਲਾਈਕ ਅ ਸਮਾਲ ਟਾਊਨ। ਪਿੰਡ ਤਾਂ ਨਹੀਂ ਕਹੂੰਗੀ ਜਿੱਦਾਂ ਇੰਡੀਆ 'ਤੇ ਪਿੰਡ ਹੁੰਦਾ ਕਿਸ ਇਜ਼ ਲਿਟਲ ਬਿਟ ਬਿਗਰ ਦੈਨ ਅ ਪਿੰਡ ਐਂਡ ਇਟਸ ਸਮਾਲਰ ਦੈਨ ਅ ਸ਼ਹਿਰ, ਸੋ ਇਟਸ ਜਸਟ ਲਾਈਕ ਇਨ ਬਿਟਵੀਨ ਛੋਟਾ ਜਿਹਾ ਟਾਊਨ ਹੈਗਾ। ਇੱਥੇ ਜ਼ਿਆਦਾ ਕਮਿਊਨਿਟੀ ਨਹੀਂ ਹੈਗੀ, ਸੋ ਸ਼ੋਪਾਂ ਵੀ ਥੋੜ੍ਹੀਆਂ ਜਿਹੀਆਂ ਇੰਨੀਆਂ ਜ਼ਿਆਦਾ ਨਹੀਂ ਹੈਗੀਆਂ, ਪਰ ਐਵਰੀਥਿੰਗ ਜੋ ਵੀ ਹੈਗਾ ਇਜ਼ ਨਾਈਸ ਐਂਡ ਕੁਆਇਟ। ਸੋ ਆਲ ਸ਼ੋ ਯੂ ਦ ਲਿਟਲ ਕਲਿੱਪਸ ਆਫ ਮਾਈ ਵਿਲੇਜ। ਤੁਸੀਂ ਦੇਖ ਸਕਦੇ ਹੋ ਸਾਡੇ ਟਾਊਨ 'ਚ ਕੀ ਹੈਗਾ, ਕਿੱਦਾਂ ਦਾ ਦਿਖਦਾ। ਸੋ ਆਲ ਸ਼ੋ ਯੂ ਜਿੱਥੇ ਮੈਂ ਜਾ ਰਹੀ ਹਾਂ, ਜੋ ਰਸਤੇ 'ਚ ਮੈंने ਦੇਖਿਆ ਮੈਂ ਤੁਹਾਨੂੰ ਦਿਖਾਉਂਗੀ ਤੇ ਮੇਰੀ ਸ਼ੋਪਿੰਗ ਦਿਖਾਉਂਗੀ ਤੇ ਬਾਅਦ 'ਚ ਮੇਰੇ ਨਾਲ ਕੀ ਹੋਇਆ ਇਹ ਵੀ ਦਿਖਾਉਂਗੀ। ਇਹ ਸਾਡਾ ਹੈਗਾ ਮੇਨ ਟਾਊਨ ਜਿੱਥੇ ਮੇਨ ਸ਼ੋਪਾਂ ਹੈਗੀਆਂ। ਤੇ ਅੱਜ ਮੈਂ ਜਿਹੜੀ ਕੋਰਨਰ ਵਾਲੀ ਵੱਡੀ ਸ਼ੋਪ ਦਿਖਦੀ ਨਾ, ਹਾਊਸ ਆਫ ਫਰੇਜ਼ਰਸ, ਅੱਜ ਮੈਂ ਇੱਥੇ ਜਾਣਾ ਸੀ ਆਪਣਾ ਥੋੜਾ ਸਮਾਨ ਲੈਣ ਵਾਸਤੇ। ਅੱਜ ਮੈਂ ਆਪਣੀ ਕੰਸਲਟੇਸ਼ਨ ਬੁੱਕ ਕਰਵਾਈ ਸੀ ਇੱਥੇ ਟੂ ਮੈਚ ਫਾਊਂਡੇਸ਼ਨ। ਮੈਂ ਨਵੀਂ ਲੈਣੀ ਸੀ ਤੇ ਮੈਂ ਸ਼ੇਡ ਚੈੱਕ ਕਰਾਉਣਾ ਸੀ ਤਾਂ ਉਹਦੀ ਅਪਾਇੰਟਮੈਂਟ ਅੱਜ ਬੁੱਕ ਕੀਤੀ ਸੀ। ਹੁਣ ਉਹਨੇ ਕਿੰਨੀਆਂ ਸਾਰੀਆਂ ਫਾਊਂਡੇਸ਼ਨਾਂ ਮੇਰੇ 'ਤੇ ਟਰਾਈ ਕਰਨੀਆਂ ਅਤੇ ਫਿਰ ਮੈਨੂੰ ਦੱਸੂਗੀ ਕਿਹੜਾ ਰਾਈਟ ਕਲਰ ਹੈ। ਕਦੀ ਕਦੀ ਵੈਸੇ ਹੀ ਪੈਸੇ ਖਰਚਣ ਦਾ ਬਹਾਨਾ ਚਾਹੀਦਾ ਹੁੰਦਾ। ਫਾਊਂਡੇਸ਼ਨਸ ਤਾਂ ਕਿੰਨੀਆਂ ਪਈਆਂ, ਫਿਰ ਤੁਹਾਨੂੰ ਲੱਗਦਾ ਕੋਈ ਹੋਰ ਜੇ ਕੋਈ ਰਿਕਮੈਂਡ ਕਰਦਾ ਕਿ ਸ਼ਾਇਦ ਉਹ ਅੱਛਾ ਹੋਊਗਾ। Have you get something on? I do have, yes. I'm gonna ask I didn't put a foundation, but I just used a concealer this morning. I'm gonna remove a little bit that side, yeah, and then I can match you. I'll go first with the futurist. So with brush, don't use them with sponge. Right, Yeah. okay. It's only because it'll change the color if you use the. At least this one is very lightweight. It's just to remove excess shine. Right, okay. Do you want me to take all up to here, all Just, this side? yeah, that's one. Yeah, that's fine. Darker than what you think? I mean, from the number that I've filled out. So that I won't blend that much because I want to show you first. You think that it's dark, yeah? Definitely, you're that color. Both warm, yeah. It's just lighter. And then at least we can put them on. Then I can show you the powder. Them over here this side. So when you go for training, is that makeup training? Okay. It's just like new line. On your products are coming in. So you want me to put powder? So which one is this? Is it The warm? It's light? warm, yeah. Because I remember you are warm, but you want to have a look closer, but it will change again when you put powder. Would you like to put powder? Yes, please. Yeah. I just want where like filter look. Yes. Yeah. ਉਹਨੇ ਨਾ 2-3 ਡਿਫਰੈਂਟ ਫਾਊਂਡੇਸ਼ਨਾਂ ਮੇਰੇ 'ਤੇ ਟਰਾਈ ਕੀਤੀਆਂ, ਪਰ ਮੈਨੂੰ ਦੇਖਣ ਨੂੰ ਸਾਰੀਆਂ ਸੇਮ ਹੀ ਲੱਗ ਰਹੀਆਂ ਸੀ। ਸੋ ਇਟਸ ਹਾਰਡ ਟੂ ਟੈਲ ਕਿਹੜੀ ਲਵਾਂ ਕਿਹੜੀ ਨਾ ਲਵਾਂ। ਹੁਣ ਵਿਚਾਰੀ ਇੱਕ ਹੋਰ ਟਰਾਈ ਕਰਕੇ ਦੇਖ ਰਹੀ ਹੈ। When you retouch, it's just like that. Like if you want to look closer to the bigger mirror, and then once you put everything on, it change again. It will be blend well. ਉਹ ਮੈਨੂੰ ਡਿਫਰੈਂਟ ਮਿਰਰਸ 'ਚ ਦਿਖਾ ਰਹੇ ਸੀ, ਛੋਟਾ ਮਿਰਰ, ਵੱਡਾ ਮਿਰਰ, ਜਿਹੜੇ ਮਰਜ਼ੀ ਮਿਰਰ 'ਚ ਦੇਖਾਂ ਮੈਨੂੰ ਸੇਮ ਲੱਗ ਰਹੀਆਂ ਸੀ ਸਾਰੀ ਫਾਊਂਡੇਸ਼ਨਾਂ। ਸੋ ਇਟਸ ਗੈਟ ਰੀਲੀ ਕੰਪਲੀਕੇਟਿਡ। ਐਨੀਵੇ ਮੈਂ ਕਿੰਨਾ ਸਾਰਾ ਆਪਣਾ ਟਾਈਮ ਉੱਥੇ ਲਾ ਕੇ ਡਿਸਾਈਡ ਕਰਕੇ ਇੱਕ ਖਰੀਦ ਲਿਆਈ ਹੈ। ਹੁਣ ਮੈਂ ਦੇਖੂੰਗੀ ਜੋ ਮੇਰੇ ਠੀਕ ਬੈਠਦੀ ਹੈ ਕਿ ਨਹੀਂ। I think like now, both sides look like the same coverage. I don't know.
Oh, look at my beautiful town. I love this place. ਇੱਥੇ ਛੋਟੀ ਜਿਹੀ ਕੁਰਕੀ ਸ਼ਾਪਾਂ ਬਣੀਆਂ ਹੋਈਆਂ ਇੱਕ ਨਾਈਸ ਜੀ ਕਾਫੀ ਸ਼ਾਪ ਹੈਗੀ ਇੱਥੇ ਐਂਡ ਜਿਹੜੇ ਬਾਹਰ ਬੈਠਣ ਵਾਸਤੇ ਸਟੂਲ ਬਣੇ ਆ ਦੇ ਰੀਲੀ ਨਾਈਸ ਬ੍ਰਾਈਟ ਐਂਡ ਕਲਰਫੁਲ ਸਮਰ ਦੇ ਵਿੱਚ ਬਹੁਤ ਅੱਛਾ ਲੱਗਦਾ ਇੱਥੇ ਬੈਠ ਕੇ ਹੁਣ ਤਾਂ ਵਿੰਟਰ 'ਚ ਠੰਡ ਹੁੰਦੀ ਹੈ ਕਾਫੀ ਉੱਥੋਂ ਤਾਂ ਨਾ ਮੈਂ ਬੜਾ ਤਿਆਰ ਹੋ ਕੇ ਆਈ ਬਾਹਰ ਜਦੋਂ ਨਿਕਲੀ ਬਾਰਿਸ਼ ਸ਼ੁਰੂ ਹੋ ਗਈ ਤਾਂ ਜਿਹੜਾ ਮੇਕਅਪ ਕਰਾਇਆ ਸੀ ਉਹ ਤਾਂ ਲੈ ਗਿਆ ਚੰਗੀ ਤਰ੍ਹਾਂ ਬਾਲ ਬੂਲ ਵੀ ਉੱਡ ਗਏ ਮੇਰੇ ਵੈਦਰ ਪਹਿਲਾਂ ਬਿਲਕੁਲ ਠੀਕ ਸੀ ਹੁਣ ਸ਼ੌਪ 'ਚੋਂ ਨਿਕਲੀ ਬਾਰਿਸ਼ ਸਟਾਰਟ ਹੋ ਗਈ ਆਲਰੇਡੀ ਗੁੱਡ ਜੌਬ ਮੇਰੀ ਜੈਕਟ 'ਤੇ ਹੁੱਡ ਲੱਗੀ ਸੀ ਸੋ ਆਈ ਕੈਨ ਕਵਰ ਮਾਈ ਸੈਲਫ ਵੈਦਰ ਇਜ਼ ਇਨਪ੍ਰੈਡਿਕਟੇਬਲ ਕਦੀ ਕੁਛ ਵੀ ਹੋ ਸਕਦਾ Hope you enjoyed this clip. I'll see you next time. Bye.